दर्शकों ब्रेक तो बाद थोड़ा स्वागत है जी। डॉक्टर साहब साड़ी पहली लिखत आई है सुखमन कौर जी दी पंजाब तो ये लिखते हैं कि तुसी एना दो हालातों की तुलना कर सकते हो। पहला मुफ्ती सईद सियासी कैदी मसरत आलम नू रिहा कर दिता है जिसनों 2010 प्राइवेट सेफ्टी एक्ट थले गिरफ्तार किया गया सी पब्लिक सेफ्टी पब्लिक जी जिसनों 2010 पब्लिक सेफ्टी एक्ट थले गिरफ्तार किया गया सी। यासीन मलिक की 6 मार्च की रैली तो बाद उसनू रिहा किया गया। मुफ्ती सईद का कहना है कि जिन्हां वक्खवादियों से अपराधिक मामले दर्ज नहीं हैं वह उन्होंने रिहा करेगा। दूजे पासे पंजाब सरकार सिख सियासी कैदियों की सज़ा पूरी होने तो भी इनकारी है। दूसरा मैं पीटीसी ते देखिया कि लोगों ने गुरु ग्रंथ साहब जी ते फुलां की बरखा करके होली मनाई जबकि गुरु ग्रंथ साहब नू सवेरे दरबार साहब च लिजाया जा रहा सी। की तुसी इस बारे दस सकते हो कि यह रीत की है अते मैं टीवी ते निहंग सिंघां नू भी होले महल्ले मौके होली खेडदिआं देखिआ। तीसरा सीनियर पत्रकार विनोद मेहता मर चुका है मैनूं उस दे अते खुशवंत सिंह बारे एक घटना याद आई जदों ऑपरेशन ब्लू स्टार तों बाद खुशवंत सिंह ने अपना पद्म भूषण वापस किया सी तां उस दे इस कदम नूं पढ़दिआं उस नूं कई खत आए सन। कई च उस नूं डराया भी गया सी। उन्हां विचों एक मनोज मेहता सी जिसने पुछया सी कि वह पहला सिख है जां पहला इंडियन। खुशवंत सिंह ने जवाब विच लिखा सी कि किसी भी हिंदू नूं अपनी देश भगती का सबूत देने की लोड़ नहीं पैंदी सिर्फ सिखां मुसलमानां अते ईसाइयां नूं सबूत देना पैंदा है। यह फिर कुछ महीनों तक एक दूजे नाल नहीं बोले सी। फिर जदों खुशवंत सिंह की मौत हुई तो विनोद मेहता ने उसकी प्रशंसा की कि उसने भिंडरां वाले खिलाफ आवाज चुकी जदों होर कोई सिख उन्हां खिलाफ नहीं सी बोल रहा। पर उसने कहा कि उसनू पूरा याद नहीं कि उसने खुशवंत सिंह वालों पद्म भूषण वापस करने वेले उसकी निंदा की सी जां नहीं पर यह गल खुशवंत सिंह नू अंत तक याद सी। धन्यवाद जी डॉक्टर साहब। भैन जी सुखमन कौर जी का बहुत बहुत शुक्रिया उन्होंने सानू लिखे जी। उन्होंने बड़ा इंपॉर्टेंट इशू के उत्ते जी है शुरुआत की है। हालां जे नानकशाही कैलेंडर का ये सारा भोग पाण की गल ना होंगी तो मैं जो कुछ सैयद मुफ्ती महमूद ने उन्होंने शब्द मुफ्ती सैयद सैयद मुफ्ती ज मुफ्ती सैयद जी चीफ मिनिस्टर ने पी डी पी दे उन्होंने जिस तरीके नाल मसरत आलम और बाकी सियासी कैदियों रिहा किया है इसनों ही मैं मुद्दा बनाना सी पर इस ईमेल के हवाले नाल सानू इस ते गल करन दा मौका बनया जी। और ये गल जिथे कंपैरिजन दी गल करन तो भी पहला असीं ये देखिए कि बेशक पी डी पी और बीजेपी का मेल कश्मीर दे विच जिहड़ा नॉर्थ ते साउथ पोल का मेल ही है दो बिल्कुल एक्सट्रीम जी। लेकिन और असीं भी इस अपनी डिस्कशन च एक दे विच खदशा जाहर किया सी कि किते ये जिहड़ा सैयद है पी डी पी का चीफ मिनिस्टर कि बादल ना बन जाए जिवें पंजाब सिख बहु गिणती है स्टेट लेकिन अल्टीमेटली बादल जिहड़ा वो आर एस एस का हथ ठोका जां कुहाड़ा बनया अपनी कौम नूं ही बर्बाद करन दे लई कि ये रोल किते सैयद भी मुफ्ती भी ये ना करे। सो इस गल नूं उन्हें अपने पहले ही एक दो एक्शन दे विच दस्या कि भई इहदे बावजूद कि बेशक सत्ता की भुख ने चीफ मिनिस्ट्री की कुर्सी 6 साल लई मानण की भुख ने उस नूं जिहड़ा है इन्हां नाल समझौता करवाया पर इन्ना भी अजे नहीं विकया। सो उहदे जिहड़े पहले ही स्टैप सी विद इन 24 या 48 आवर्स वो मसरत आलम और दूसरे जिन्हां नूं ये सैपरेटिस्ट कहिंदे ने पर वो आज़ादी पसंद और जिन्हां दे खिलाफ कोई क्रिमिनल केस की कन्विक्शन नहीं है पर पब्लिक सेफ्टी एक्ट ला के वो कई कई साल उन्हां नूं अंदर रखते हैं और इस प्रथाए रादर 2013 दे विच सुप्रीम कोर्ट का डिसीजन आया सी कि भी जिन्हां दे उत्ते तुसी चार्ज लाए है जे कन्विक्शन नहीं होंदी हुंदा है भी एक दिन छड़े अगले दिन फिर तुसी उन्हां नूं फड़ नहीं सकते। सो उदों भी यह फैसला लै लिया सी इन्हां ने उमर अब्दुल्ला की सरकार ने भी इन्हां नूं छड़ दईए लेकिन इवेंचुअली उन्होंने फिर कि जी अमन भंग ना हो जाए इस दे थले फड़ लिया सी। हुण असीं इह देखदे हां कि मुफ्ती सैयद ने मसरत आलम जी नूं छड़िया 2008 तो ही लैके वो इन एंड आउट सी और खास तौर पर 2010 दे विच जदों के ये सैयद अली शाह गिलानी जिहड़े हुरियत कॉन्फ्रेंस के आगू ने जी उन्हां दी सज्जी बांह है
ਔਰ ਜਿਸ ਤਰੀਕੇ ਨਾਲ ਵਿਦਿਆਰਥੀਆਂ ਨੇ ਸਟੂਡੈਂਟਸ ਨੇ 2010 ਦੇ ਵਿੱਚ ਮੂਵਮੈਂਟ ਸ਼ੁਰੂ ਕੀਤੀ ਸੀ ਔਰ ਫਿਰ ਉਹ ਥੋੜ੍ਹੀ ਬਹੁਤ ਸਟੋਨ ਪੈਲਟਿੰਗ ਤਾਂ ਗਈ ਔਰ ਜਿਸ ਤਰੀਕੇ ਨਾਲ ਫੌਜ ਨੇ ਰੂਥਲੈਸਲੀ 100 ਤੋਂ ਜ਼ਿਆਦਾ ਬੱਚੇ ਜਿਹੜੇ ਨੇ ਉਹ ਮਾਰ ਮੁਕਾਏ ਸੀ ਅਤੇ ਨਾਲ ਹੀ ਇਸ ਮਸਰਤ ਨੂੰ ਵੀ ਮਸਰਤ ਆਲਮ ਨੂੰ ਵੀ ਉਹਨਾਂ ਨੇ ਚੁੱਕ ਕੇ ਅੰਦਰ ਦੇ ਦਿੱਤਾ ਸੀ 27 ਚਾਰਜ ਇਸ ਦੇ ਉੱਤੇ ਲਾਏ ਸੀ ਜਿਨ੍ਹਾਂ 'ਚੋਂ ਇੱਕ ਦਾ ਵੀ ਜਿਹੜਾ ਕੋਰਟ ਦੇ ਵਿੱਚ ਪ੍ਰੂਵ ਨਹੀਂ ਹੋਇਆ ਔਰ ਇਹਦੇ ਬਾਵਜੂਦ ਉਹਨੂੰ ਜਿਹੜਾ ਉਹ ਇਲੀਗਲੀ ਡਿਟੇਨ ਕੀਤਾ ਹੋਇਆ ਸੀ ਹੁਣ ਜਦੋਂ ਅਸੀਂ ਸਟੇਟ ਗੌਰਮੈਂਟ ਦੀਆਂ ਪਾਵਰਸ ਦੇ ਹਵਾਲੇ ਨਾਲ ਦੇਖਦੇ ਜੀ ਹੁਣ ਜ਼ਾਹਰ ਹੈ ਕਿ ਲਾਅ ਐਂਡ ਆਰਡਰ ਇੰਡੀਅਨ ਕਾਂਸਟੀਟਿਊਸ਼ਨ ਦੇ ਵਿੱਚ ਸਟੇਟਾਂ ਦੀ ਪ੍ਰੋਬਲਮ ਹੈ ਹੁਣ ਕਸ਼ਮੀਰੀਆਂ ਨੂੰ ਜਾਂ ਕਸ਼ਮੀਰੀ ਜਿਹਨਾਂ ਨੂੰ ਤੁਸੀਂ ਈਵਨ ਅਦਾਲਤਾਂ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਵੀ ਜੇ ਕੋਈ ਛੱਡਣ ਨੂੰ ਤਿਆਰ ਨਹੀਂ ਸੀ ਇਸ ਨੇ ਵਿਲ ਦਿਖਾਈ ਕਿ ਭਾਈ ਕੋਈ ਉਹਨਾਂ ਤੋਂ ਅਮਨ ਨੂੰ ਖਤਰਾ ਨਹੀਂ ਹੈ ਤੁਸੀਂ ਕਾਨੂੰਨ ਦੀ ਉਲੰਘਣਾ ਕਰ ਰਹੇ ਹੋ ਸੁਪਰੀਮ ਕੋਰਟ ਦੇ ਡਿਸੀਜਨ ਦੀ ਵੀ ਜੇ ਤੁਸੀਂ ਉਹਨਾਂ ਨੂੰ ਅੰਦਰ ਰੱਖ ਰਹੇ ਹੋ ਜੀ ਹੁਣ ਇਸ ਦੇ ਉੱਤੇ ਕਿੰਨੀਆਂ ਚੀਕਾਂ ਪਾਰਲੀਮੈਂਟ ਔਰ ਰਾਜ ਸਭਾ 'ਚ ਵੱਜ ਰਹੀਆਂ ਪਿਛਲੇ 3 ਦਿਨਾਂ ਤੋਂ ਨਰਿੰਦਰ ਮੋਦੀ ਰਾਜਨਾਥ ਸਿੰਘ ਖਲੋ ਕੇ ਕਹਿ ਰਹੇ ਨੇ ਜੀ ਦੇਸ਼ ਦੀ ਸੁਰੱਖਿਆ ਨਾਲ ਕੋਈ ਸਮਝੌਤਾ ਨਹੀਂ ਸਾਨੂੰ ਕੋਈ ਪੁੱਛ ਕੇ ਨਹੀਂ ਕੀਤਾ ਸਾਡੇ ਅਸੀਂ ਇਹਨੂੰ ਬਿਲਕੁਲ ਨਹੀਂ ਸਹਾਰਾਂਗੇ ਮੋਦੀ ਕਹਿ ਰਹੇ ਆਪੋਜੀਸ਼ਨ ਵਾਲੇ ਸਾਨੂੰ ਦੇਸ਼ ਭਗਤੀ ਦਾ ਸਬਕ ਨਾ ਪੜ੍ਹਾਉਣ ਅਸੀਂ ਇਸ ਕਿਸਮ ਹਾਲਾਂਕਿ ਇਸ ਮੁਫਤੀ ਸੈਦ ਨੇ ਇਸ ਐਕਟ ਨੂੰ ਬੈਲੈਂਸ ਕਰਨ ਦੇ ਲਈ ਉਹ ਜਿਹੜਾ ਪ੍ਰਵੀਨ ਤੁਗਾੜੀਆ ਜਿਹਦੇ ਖਿਲਾਫ਼ ਕਸ਼ਮੀਰ ਦੇ ਵਿੱਚ ਆਲਰੇਡੀ ਇੱਕ ਮੁਕੱਦਮੇ 'ਚ ਵਾਂਟਿਡ ਹੈ ਜੀ ਔਰ ਉੱਥੇ ਵੜਿਆ ਨਹੀਂ ਹੈ ਉਹਦੇ ਵਰੰਟ ਕੱਢੇ ਹੋਏ ਨੇ ਉਹਨੂੰ ਜੰਮੂ ਦੇ ਵਿੱਚ ਰੈਲੀਆਂ ਕਰਨ ਦਾ ਜਿਹੜਾ ਉਹ ਹੱਕ ਦੇ ਦਿੱਤਾ ਉਹ ਜਾ ਕੇ ਉੱਥੇ ਉਹੀ ਨਫ਼ਰਤ ਫੈਲਾਉਣਗੇ ਉਹਨਾਂ 'ਚੋਂ ਅੱਗੋਂ ਕੀ ਨਿਕਲੇਗਾ ਇਹ ਵੱਖਰੀ ਗੱਲ ਹੈ ਲੇਕਿਨ ਇੱਕ ਜਿਹੜਾ ਲਾ ਤੋਂ ਭਗੌੜਾ ਸੀ ਉਹਨੂੰ ਜਿਹੜਾ ਇਲੀਗਲੀ ਓਬਲਾਈਜ ਕੀਤਾ ਉਸ ਨੂੰ ਬਿਲਕੁਲ ਅਣਗੋਲਿਆਂ ਕੀਤਾ ਜਾ ਰਿਹਾ ਇਸ ਦੇ ਉਲਟ ਜਿਹੜਾ ਲੀਗਲ ਰਾਈਟ ਹੈ ਇੱਕ ਚੀਫ ਮਿਨਿਸਟਰ ਦਾ ਲਾਅ ਐਂਡ ਆਰਡਰ ਦੇ ਥੱਲੇ ਉਹ ਉਸਦੀ ਉਸਨੇ ਜਿਹੜਾ ਇੱਕ ਜਸਟਿਸ ਕੀਤਾ ਅਦਾਲਤਾਂ ਦੇ ਫੈਸਲਿਆਂ ਦੀ ਰੋਸ਼ਨੀ 'ਚ ਔਰ ਮੈਨੂੰ ਇਸ ਜੋ ਚੀਕਾਂ ਵੱਜ ਰਹੀਆਂ ਨੇ ਜਾਂ ਬੀਜੇਪੀ ਔਰ ਕਾਂਗਰਸ ਔਰ ਜਿਹੜੇ ਨੇ ਉਹਨਾਂ ਨੇ ਹੋ ਹੱਲਾ ਮਚਾਇਆ ਹੋਇਆ ਉਸ ਦੇ ਉੱਤੇ ਉਮਰ ਅਬਦੁੱਲਾ ਜਿਹੜਾ ਜਿਹਦੀ ਟਵੀਟ ਜਿਹੜੀ ਜਦੋਂ ਵੀ ਉਹ ਟਵੀਟ ਕਰਦਾ ਮੈਨੂੰ ਵੀ ਉਸਦੀ ਕਾਪੀ ਆਉਂਦੀ ਹੈ ਉਸ ਦੀ ਇੱਕ ਬੜੀ ਖੂਬਸੂਰਤ ਸਟੇਟਮੈਂਟ ਇਹਦੇ 'ਤੇ ਆਈ ਹੈ ਉਹਦੇ 'ਚ ਉਹਨੇ ਕਿਹਾ ਐਂਡ ਇਫ ਯੂ ਕਾਂਟ ਟਰੱਸਟ ਏ ਸੀ ਐਮ ਟੂ ਡਿਸਾਈਡ ਵਟ ਇਜ਼ ਰਾਈਟ ਦੈਨ ਇਟ ਇਜ਼ ਬੈਟਰ ਟੂ ਡਿਸਪੈਂਸ ਵਿਦ ਸਟੇਟ ਗਵਰਮੈਂਟਸ ਐਂਡ ਗਵਰਨ ਫਰੋਮ ਡੈਲੀ ਕਿ ਜੇ ਤੁਹਾਨੂੰ ਇੱਕ ਚੀਫ ਮਿਨਿਸਟਰ ਦੇ ਉੱਤੇ ਸਟੇਟ ਦਾ ਇਤਬਾਰ ਨਹੀਂ ਹੈ ਕਿ ਉਹਨੇ ਠੀਕ ਫੈਸਲਾ ਲਿਆ ਫਿਰ ਇਸ ਤੋਂ ਬਿਹਤਰ ਇਹ ਹੈ ਵੀ ਸਰਕਾਰਾਂ ਸਾਰੀਆਂ ਬਰਖਾਸਤ ਕਰੋ ਸਿੱਧਾ ਹੀ ਫੈਡਰਲ ਦਿੱਲੀ ਤੋਂ ਰਾਜ ਕਰੋ ਵੀ ਜੇ ਤੁਸੀਂ ਹੁਣ ਜੋ ਰਾਈਟ ਹੈ ਉਹ ਵੀ ਉਹਨੂੰ ਦੇਣ ਨੂੰ ਤਿਆਰ ਨਹੀਂ ਹੋ ਸੋ ਅਸੀਂ ਸਮਝਦੇ ਹਾਂ ਵੀ ਇੱਕ ਪਾਰਟ ਤਾਂ ਇਸ ਗੱਲ ਨੇ ਵੈਦਰ ਇਹ ਸਰਕਾਰ ਰਹਿੰਦੀ ਹੈ ਨਹੀਂ ਰਹਿੰਦੀ ਵੀ ਇਹ ਸਾਡਾ ਇੰਟਰਸਟ ਨਹੀਂ ਉੱਥੋਂ ਕੁਛ ਨਹੀਂ ਨਿਕਲਣਾ ਉਹ ਤਾਂ ਅਲਟੀਮੇਟਲੀ ਜੋ ਹਿੰਦੂਤਵਾ ਦਾ ਮਾਇੰਡ ਸੈੱਟ ਹੈ ਫੌਜ ਉੱਥੇ 7 ਲੱਖ ਲਾਈ ਹੋਈ ਹੈ ਨਾ ਉਹਨਾਂ ਨੇ ਫੌਜ ਕੱਢਣੀ ਹੈ ਨਾ ਉਹ ਸਿਕਿਉਰਿਟੀ ਐਕਟ ਤੋੜਨੇ ਔਰ ਉਹ ਇੱਕ ਆ ਜਾਏ ਜਾਂ ਦੂਜੀ ਲੇਕਿਨ ਇਸ ਗੱਲ ਨੇ ਇਹ ਸਾਬਤ ਕਰ ਦਿੱਤਾ ਕਿ ਕਿਵੇਂ ਕਾਂਸਟੀਟਿਊਸ਼ਨ ਵੀ ਫਲਾਊਟ ਕਰਨ ਨੂੰ ਤਿਆਰ ਹੈ ਸੈਂਟਰ ਗੌਰਮੈਂਟ ਔਰ ਜਿਹੜੀ ਗੱਲ ਭੈਣ ਜੀ ਸੁਖਮਨ ਕੌਰ ਹੋਰਾਂ ਨੇ ਬਾਦਲ ਦੇ ਹਵਾਲੇ ਨਾਲ ਕਹੀ ਹੈ ਕਿ ਇਹ ਦੋਨਾਂ ਦਾ ਮੁਕਾਬਲਾ ਦੇਖੋ ਦਲ ਖਾਲਸਾ ਨੇ ਵੀ ਇਸ 'ਤੇ ਸਟੇਟਮੈਂਟ ਦਿੱਤੀ ਹੈ ਦੂਸਰਿਆਂ ਨੇ ਵੀ ਦਿੱਤੀ ਹੈ ਕਿ ਵੀ ਜੇ 24 ਘੰਟੇ ਦੇ ਵਿੱਚ ਜੰਮੂ ਕਸ਼ਮੀਰ ਦਾ ਚੀਫ ਮਿਨਿਸਟਰ ਉਹਨਾਂ ਨੂੰ ਕਰ ਸਕਦਾ ਹੈ ਅਤੇ ਉੱਧਰ ਬਾਪੂ ਸੂਰਤ ਸਿੰਘ 83 ਸਾਲਾਂ ਦਾ ਬਜ਼ੁਰਗ ਬੈਠਾ ਅੱਜ 50 ਦਿਨ ਕ੍ਰੋਸ ਹੋਏ ਹੋਏ ਨੇ ਕਿੰਨੇ ਜਿਹੜੇ ਨੇ ਬੇਗੁਨਾਹ ਤੁਸੀਂ ਅੰਦਰ ਬਾਦਲ ਨਹੀਂ ਕਰ ਸਕਦਾ ਹੈ ਸੋ ਇਹ ਆਪਣੇ ਆਪ ਦੇ ਵਿੱਚ ਇਹ ਬਾਦਲ ਕਹੇ ਜੀ ਜਾਂ ਸੁਮੇਧ ਸੈਣੀ ਅੱਗੇ ਕੀਤਾ ਹੋਇਆ ਕਾਤਲ ਕਿ ਜੀ ਸੁਪਰੀਮ ਕੋਰਟ ਦਾ ਫੈਸਲਾ ਵਿੱਚ ਹੈ ਜੀ ਰਸਤਾ ਸੀ ਉਹ ਬਿਲਕੁਲ ਝੂਠ ਔਰ ਇਹਨੇ CM ਨੇ ਸਾਬਤ ਕਰ ਦਿੱਤਾ ਕੱਲ੍ਹ ਨੂੰ ਵੈਦਰ ਉਹਨੂੰ ਇਹ ਤੋੜਦੇ ਨੇ ਅਲਾਇੰਸ ਹੈ ਕਿ ਇਹ ਵੱਖਰੀ ਗੱਲ ਹੈ ਪਰ ਉਹਨੇ ਔਰ ਜਦੋਂ BJP ਦੇ ਕੁਛ MLA ਪ੍ਰੋਟੈਸਟ ਕਰਨ ਦੇ ਲਈ ਵੀ ਅੱਜ ਉਹਨੂੰ ਮਿਲੇ ਉਹਨੇ ਕਿਹਾ ਜੀ ਮੈਨੂੰ ਦੱਸੋ ਕਿ ਬਈ 27 ਚਾਰਜ ਇਹਦੇ 'ਤੇ ਲੱਗੇ ਹੋਣ ਉਸ ਦੀ ਕੋਈ ਕਨਵਿਕਸ਼ਨ ਨਾ ਹੋਏ ਸੁਪਰੀਮ ਕੋਰਟ ਦਾ ਡਿਸੀਜਨ ਹੈ ਕਿ ਮੈਂ ਲਾਅ ਨਾ ਫੋਲੋ ਕਰਾਂ ਸੋ ਅਸੀਂ ਸਮਝਦੇ ਹਾਂ ਵੀ ਭੈਣ ਜੀ ਨੇ ਬਿਲਕੁਲ ਠੀਕ ਇਹ ਜਿਹੜਾ ਪੁਆਇੰਟ ਰੇਜ਼ ਕੀਤਾ ਦੂਸਰਾ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਅੱਜ ਹਿੰਦੂਕਰਨ ਹੋ ਰਿਹਾ ਹੈ ਸਾਡੇ ਪਾਵਨ ਜਿਹੜੇ ਦਿਨ ਤਿਉਹਾਰ ਵੀ ਨੇ ਹੋਲੇ ਮਹੱਲੇ ਦੇ ਕੰਟੈਕਸਟ 'ਚ ਅਸੀਂ ਜ਼ਿਕਰ ਕੀਤਾ ਸੀ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੋਲੇ ਮਹੱਲੇ ਦਾ ਕੀ ਸਿਗਨੀਫਿਕੈਂਸ ਹੈ ਔਰ ਜੇ ਫਾਈਨਲ ਮਹੱਲਾ ਚੜ੍ਹਨ ਤੋਂ ਬਾਅਦ ਜਿਹੜਾ ਸਾਰਾ ਹੋਲਗੜ੍ਹ ਦੇ ਨਾਲ ਜੁੜਿਆ ਪਾਰਟ ਹੈ ਜਿਹੜਾ ਉਸ ਪੀਰੀਅਡ ਦੇ ਵਿੱਚ ਖੁਸ਼ਬੋ ਜਾਂ ਅਤਰ ਔਰ ਕੇਸਰ ਔਰ ਦੂਸਰੇ ਦਾ ਛਿੜਕਾ ਹੈ
ਉਹੀ ਜਿਹੜੇ ਅੱਜ ਨਿਹੰਗ ਹੋਲੀ ਖੇਡਣ ਦੇ ਨਾਂ ਥੱਲੇ ਉਹਨੂੰ ਪੁਰਾਤਨਤਾ ਨਾਲ ਜੋੜਦੇ ਨੇ, ਉਹਨਾਂ ਨੇ ਅਨੰਦਪੁਰ ਸਾਹਿਬ ਥਾਂ ਥਾਂ ਭੰਗ ਦੇ ਢੇਰ ਲਾਏ ਹੁੰਦੇ ਨੇ ਜੀ, ਭੰਗ ਦੇ ਪਕੌੜੇ ਨੇ, ਔਰ ਇਹ ਭੰਗ ਦਾ ਜਿਹੜਾ ਉਹ ਸੁੱਖੇ ਨੂੰ ਰਗੜਾ ਉਹਨੂੰ ਨਾ ਉਹਦਾ ਸੁੱਖ ਨਿਧਾਨ ਰੱਖਿਆ ਜੀ। ਹੁਣ ਇੱਕ ਸਿੱਖ ਦੇ ਲਈ ਬਾਣੀ ਸੁੱਖ ਨਿਧਾਨ ਹੈ, ਅੰਮ੍ਰਿਤ ਉਸ ਮੁਰਦੇ ਨੂੰ ਜ਼ਿੰਦਾ ਕਰਦਾ ਹੈ। ਅੰਗਰੇਜ਼ਾਂ ਨੇ ਇਹਨਾਂ ਨੂੰ ਭੰਗੀ ਬਣਾਇਆ, ਅਗਲੇ ਹਾਕਮਾਂ ਨੇ ਹੋਰ ਬਣਾਇਆ, ਉਹਨੂੰ ਪਰੰਪਰਾ ਦੇ ਨਾਂ ਥੱਲੇ ਖਰੀ ਜਾਂਦੇ ਨੇ। ਸੋ ਅਸੀਂ ਸਮਝਦੇ ਹਾਂ ਕਿ ਵੀ ਇਹ ਉਸ ਸਾਰੀ ਸਾਜਿਸ਼ ਦਾ ਹੀ ਹਿੱਸਾ ਹੈ ਜੀ। ਔਰ ਅਖੀਰ 'ਚ ਉਹਨਾਂ ਨੇ ਵਿਨੋਦ ਮਹਿਤਾ ਜਿਹਨੇ ਖੁਸ਼ਵੰਤ ਸਿੰਘ ਦਾ ਪਹਿਲਾਂ ਵਿਰੋਧ ਕੀਤਾ, ਜਦੋਂ ਉਹਨੇ ਜੂਨ 84 ਦੇ ਘੱਲੂਘਾਰੇ ਦੇ ਵਿਰੋਧ 'ਚ ਖੁਸ਼ਵੰਤ ਸਿੰਘ ਨੇ ਪਦਮ ਭੂਸ਼ਣ ਅਵਾਰਡ ਵਾਪਸ ਕੀਤਾ ਸੀ, ਔਰ ਹੁਣ ਜਦੋਂ ਖੁਸ਼ਵੰਤ ਸਿੰਘ ਦੀ ਮੌਤ ਹੋਈ ਹੈ ਅਤੇ ਉਹ ਉਹਨੂੰ ਇਹ ਕਹਿ ਕੇ ਵਡਿਆ ਰਿਹਾ ਜੀ, ਬਹੁਤ ਵੱਡਾ ਇਹ ਸੀ, ਇਹਨਾਂ ਹੀ ਪਿੰਡਾਂ ਵਾਲਿਆਂ ਦੇ ਖਿਲਾਫ ਆਵਾਜ਼ ਚੁੱਕੀ ਸੀ ਜਦੋਂ ਕੋਈ ਸਿੱਖ ਬੋਲਦਾ ਨਹੀਂ ਸੀ। ਸੋ ਅਸੀਂ ਸਮਝਦੇ ਹਾਂ ਕਿ ਵੀ ਇਹ ਤਾਂ ਝੂਠਿਆਂ ਦੀ ਮੰਡੀ ਹੈ, ਉਹ ਵਿਨੋਦ ਮਹਿਤਾ ਹੋਏ, ਉਹ ਬੀਜੇਪੀ ਹੋਏ, ਕਾਂਗਰਸ ਦਾ ਕੋਈ ਹੋਰ ਹੋਏ, ਪੱਤਰਕਾਰ ਹੋਣ, ਜੱਜ ਹੋਣ, ਇਹਨਾਂ ਨੂੰ ਤਾਂ ਉਹੀ ਹੈ ਕਿ ਵੀ ਉਹ ਜਿਵੇਂ ਨਹਿਰੂ ਨੇ ਕਿਹਾ ਸੀ, ਇਹ ਸਾਰੇ ਉਹਦੇ 'ਤੇ ਅਮਲ ਕਰਦੇ ਨੇ ਕਿ ਬਾਤ ਐਸੀ ਕੀਜੀਏ ਹਰ ਬਾਤ ਕੇ 100 ਪਹਿਲੂ ਹੋ, ਕੋਈ ਪਹਿਲੂ ਤੋ ਰਹੇ ਬਾਤ ਬਦਲਨੇ ਕੇ ਲਈ। ਸੋ ਇਹ ਇੱਕ ਬਹਾਨਾ ਉਦੋਂ ਇਹ ਬਾਤ ਇਹਨਾਂ ਨੂੰ ਸੂਟ ਕਰਦੀ ਸੀ, ਪਰ ਖੁਸ਼ਵੰਤ ਸਿੰਘ ਨੇ ਬਿਲਕੁਲ ਠੀਕ ਕਿਹਾ, ਔਰ ਅਸੀਂ ਵੀ ਅਕਸਰ ਇਸ ਨੂੰ ਦੁਹਰਾਉਂਦੇ ਹਾਂ ਕਿ ਜਿਹੜੀ ਮੈਜੋਰਿਟੀ ਕਮਿਊਨਿਟੀ ਹੈ ਹਿੰਦੂ, ਉਹਨਾਂ ਦਾ ਪੈਟਰੀਓਟਿਜ਼ਮ ਤਾਂ ਫੋਰ ਗਰਾਂਟਿਡ ਹੈ, ਭਾਵੇਂ ਉਹ ਵਿਸਕੀ ਦੀਆਂ ਬੋਤਲਾਂ ਦੇ ਦੇਸ਼ ਵੇਚ ਦੇਣ ਜਾਂ ਉਹ ਸਭ ਬਾਹਰ ਆਪਣੇ ਕਮਿਸ਼ਨ ਖਾਣ ਦੇ ਨਾਂ ਥੱਲੇ ਸਵਿਸ ਬੈਂਕਾਂ ਦੇ ਅਕਾਊਂਟ 'ਚ ਉਹ ਸੋਲਜਰਸ ਦੇ ਜਿਹੜੇ ਤਾਬੂਤ ਸੀ, ਕੌਫਨ ਸੀ, ਉਹਨਾਂ ਦੇ ਵਿੱਚ ਵੀ ਕਮਿਸ਼ਨ ਖਾਧੇ ਹੋਏ ਸੀ ਡਿਫੈਂਸ ਮਿਨਿਸਟਰ ਨੇ, ਔਰ ਕਿਸ ਤਰੀਕੇ ਦਾ ਕਰਪਟ ਸਾਰਾ ਸਿਸਟਮ ਹੈ, ਪਰ ਇਹ ਫਿਰ ਵੀ ਦੇਸ਼ ਭਗਤ ਨੇ। ਇਸ ਦੇ ਉਲਟ ਘੱਟ ਗਿਣਤੀਆਂ ਸਿੱਖ, ਮੁਸਲਮਾਨ, ਈਸਾਈ ਉਹ ਹਰ ਮੋੜ ਦੇ ਉੱਤੇ ਸਾਬਤ ਕਰਨ ਕਿ ਉਹ ਦੇਸ਼ ਭਗਤ ਨੇ। ਸੋ ਖੁਸ਼ਵੰਤ ਸਿੰਘ ਨੇ ਰਾਈਟਲੀ ਚੈਲੰਜ ਕੀਤਾ ਸੀ, ਪਰ ਕੁੱਲ ਮਿਲਾ ਕੇ ਉਸ ਵੇਲੇ ਵੀ ਖੁਸ਼ਵੰਤ ਸਿੰਘ ਉਹਨਾਂ ਨੂੰ ਉਦੋਂ ਹੀ ਚੰਗਾ ਲੱਗਾ ਜਦੋਂ ਕਿ ਉਹ ਬਹੁ ਗਿਣਤੀ ਦਾ ਇੱਕ ਏਜੰਟ ਬਣ ਕੇ ਘੱਟ ਗਿਣਤੀਆਂ ਜਾਂ ਆਪਣੀ ਕੌਮ ਦਾ ਮਜ਼ਾਕ ਉਡਾਉਂਦਾ ਸੀ, ਸੰਤਾ ਬੰਤਾ ਜੋਕ ਉਹਨੇ ਬਣਾਏ ਆਪਣੇ ਆਪ ਨੂੰ ਰਿਡੀਕਿਊਲ ਸਿੱਖਾਂ ਨੂੰ ਕਰਨ ਵਾਲੇ, ਪਿੰਡਾਂ ਵਾਲਿਆਂ ਦੀ ਖਿਲਾਫਤ ਕੀਤੀ, ਖਾਲਿਸਤਾਨ ਦੇ ਬਾਰੇ ਉਹਨੇ ਸ਼ੁਰਲੀ ਜਿਹੀ ਛੱਡ ਦੇਣੀ ਕਿ ਜੀ ਮੇਰੇ ਨਾਲ ਡਿਬੇਟ ਕਰੇ ਕੋਈ, ਮੈਨੂੰ ਦੱਸੇ ਅਮਰੀਕਾ ਦਾ ਸਿੱਖ ਲੀਡਰ ਅਤੇ ਫਲਾਣਾ ਕੀ ਹੈ। ਜਦੋਂ ਉਹਨੂੰ ਅਸੀਂ ਚੈਲੰਜ ਕੀਤਾ ਕਿ ਆਪ ਆਈ ਨੈਸ਼ਨਲ ਪ੍ਰੈਸ ਬਿਲਡਿੰਗ 'ਚ, ਜੱਜ ਵੀ ਆਪਣੇ ਬਣਾ ਲਏ, ਪਾਕਿਸਤਾਨ ਦੇ ਪੱਤਰਕਾਰ ਵੀ ਲਾਇਆ, ਜੇ ਤੂੰ ਡਿਬੇਟ ਕਰਨਾ ਚਾਹੁੰਦਾ ਹੈ ਵੀ ਖਾਲਿਸਤਾਨ ਦੇ ਬਾਰਡਰ ਕੀ ਹੋਣਗੇ, ਦੂਜਾ ਕੀ ਹੋਏਗਾ, ਫਿਰ ਕੋਈ ਰਿਸਪੋਂਸ ਨਹੀਂ ਹੈ। ਸੋ ਉਹ ਉਹਨਾਂ ਨੂੰ ਖੁਸ਼ਾਮਦ ਸਿੰਘ ਕਰਕੇ ਉਹਨੂੰ ਐਮਰਜੈਂਸੀ ਵੇਲੇ ਇੰਦਰਾ ਗਾਂਧੀ ਦੇ, ਸੰਜੇ ਗਾਂਧੀ ਦੇ ਹੀ ਗੁਣ ਗਾ ਰਿਹਾ ਸੀ। ਸੋ ਉਹਦਾ ਇੱਕ ਆਪਣਾ ਸਟਾਈਲ ਸੀ, ਉਹ ਕੰਟਰੋਵਰਸੀ ਵੀ ਕ੍ਰੀਏਟ ਕਰਦਾ ਸੀ, ਖੁਸ਼ਾਮਦੀ ਵੀ ਬਣ ਜਾਂਦਾ ਸੀ ਕਈ ਵਾਰ, ਉਹ ਜਿਹੜਾ ਉਸ ਸ਼ਰਾਬ ਔਰ ਸ਼ਬਾਬ ਦੇ ਜਿਹੜੇ ਕਿੱਸੇ ਨੇ ਉਹਨਾਂ ਦੇ ਥੱਲੇ ਉਹਦੀ ਇੱਕ ਆਪਣੀ ਕਲਾਇੰਟੇਲ ਸੀ, ਵਿਕਦਾ ਸੀ, ਅੱਜ ਵੀ ਜਿਹੜਾ ਉਸ ਦੇ ਕੋਲਮ ਜਿਹੜੇ ਨੇ ਉਹਨਾਂ ਦੀ ਕਿਤਾਬ ਬਣਾ ਕੇ ਵੇਚ ਰਹੇ ਨੇ ਪਬਲਿਸ਼ਰ। ਪਰ ਇਹ ਵਿਨੋਦ ਮਹਿਤੇ ਵਰਗੇ ਕਰੈਕਟਰ ਜਿਹੜੇ ਨੇ ਇਹ ਬਹੁ ਗਿਣਤੀ 'ਚ ਤੁਹਾਨੂੰ ਜਿਹੜੇ ਨੇ ਬਹੁ ਗਿਣਤੀ ਹਿੰਦੂਆਂ ਦਾ ਜਿਹੜਾ ਸਾਰੇ ਹੀ ਇਹਨਾਂ ਦੇ ਸ਼ੋਭੇ ਨੇ ਉਹਨਾਂ 'ਚ ਤੁਹਾਨੂੰ ਮਿਲ ਜਾਣਗੇ ਜੀ। ਸੋ ਇਹਨਾਂ ਦਾ ਭੈਣ ਜੀ ਸੁਖਮਨ ਕੌਰ ਜੀ ਦਾ ਬਹੁਤ ਬਹੁਤ ਸ਼ੁਕਰੀਆ ਜੀ। ਇਸ ਨਾਲ ਬ੍ਰੇਕ, ਵਿਊਅਰਸ ਵਿਚਾਰਾਂ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।